आप देख रहे हैं दिल्ली अप टू डेट। आज किसान आंदोलन का 16वां दिन और हम हैं सिंधु बॉर्डर पर। जैसा कि हम अपने एपिसोड में दिखाते आए हैं कि ये आंदोलन के साथ साथ एक नई रूपरेखा प्रस्तुत कर रहा है, नए आयाम साबित कर रहा है। शायद ये भारत के इतिहास में पहला एक ऐसा आंदोलन बनने जा रहा है जहां पर आंदोलन के साथ हमने सेवा की मिसाल देखी, लोगों में जज्बा देखा, लोगों में आदर भाव देखा। चलिए बात करते हैं, इसी बीच में हमारे साथ में पटियाला से कुछ युवक आए हुए हैं इस प्रदर्शन के अंदर, बात करते हैं इनसे इस आंदोलन के बारे में। मैं जगवीर सिंह पुनिया, पटियाला पिंड भगवान प्रोजेक्ट हाँ। असं आए जी, जिहड़े सरकार काले कानून लेके आई आ इहदे विरोध च। जदों सरकार ने यह करोना की आड़ च लैके आ गई, बड़े वे कारपोरेटर खुश करने वास्ते ये नीतियाँ, मोदी नीति नहीं हैगी, ये नीति आ उन्हें बड़े वे घरान की जेडे देश में चला, जे मोदी सरकार चला रहे हैं। इन्होंने किसान ने सुनी हो नहीं, किसान तो स्वामीनाथन रिपोर्ट मंग कहता भी वह लागू करो, जो मोदी ने वादा किया जी थोड़ी आए दुगुनी करा, वो चीज़ छड के एक काले कानून ले आ। ये जे तीन कानून आ ये साढ़े हक च ही नहीं, असी तो मारे जावे, असी कोई जॉब नहीं करते, असी तो किसान हाँ। साढ़े तो पिंड विह भी जमीन के नाँ होंगे, इन्हों पता नहीं, जे सा जमीन खत्म हो गई साढ़े पल कख नहीं रहना। हूँ की करते हैं असी मान लो खेती करते हैं, खेती च बंदा सिंपल जिंदगी जीवे अपना गुजारा करता, हूँ साढ़े खेती करके दिन रात मेहनत करके असं अपने बच्चे बाहर भेजे, बच्चे साढ़े एप्पल के फोन लिया ब्रांडेड कपड़े पाने लग गए। नैशनल मीडिया साड़ी छवि यह दिखाना चाहता भी किसान तो एक पट्टी हुई धोती, लिबड़े हुए कपड़े, लिबड़ी हुई पग, सड़िया होया गर्मी ना लिबड़ा हुआ किसान होंदा। उन्होंने ये नहीं पता जिहड़ा किसान पूरे वर्ल्ड का ढिड भर सकता वो अपने आप की सफाई भी कर सकता। कहने की गल यह है भी ये सरकार असी बनाई तो अपने वास्ते सी, पूरे भारत ने पहला कांग्रेस को वोटा पाइया, जदों उन्होंने काम नहीं किया लोगों ने साइड करती तो मोदी ने वोटा पाती, मोदी के नाम से बड़ी चर्चा हुई भी ये कुछ करेगा, ये बंदा आया करूँगा। साडे किसानां ने वोटा पाइया, दिल खोल के वोटा पाइया, पर सानू ये नहीं पता सी भी ये सानू झाड़ दूगा। अज इन्होंने की करिया, करोना की आड़ च भी किसान बोलणगे नहीं, पर इन्हों ये नहीं पता सी भी साडे वास्ते करोना बीमारी नहीं, साडे वास्ते करोना मोदी आ, साडे वास्ते करोना बीजेपी आ, साडे वास्ते करोना ये काले कानून आ। तो असी अपना राशन पानी लैके आए हाँ, आए जाते नहीं, जिदन ये काले कानून वापस करूगा असी उदन जावे। असी अपने जथेबंदियों भी कह के आए हाँ ठोक के भी जे कोई विक गया मार देंगे थोनू, क्योंकि ये साड़ी जमीन जायदाद होने की लड़ाई आ। जथेबंदियाँ टोटल जथेबंदियाँ चलो असी धन्यवाद करते हैं, वो लोगों ने जोड़ के लैके आए हाँ, जथेबंदियाँ भी कलाकार भी समाज सेवी भी, पर हर एक बंदे भी चंगे भी होंगे माड़े भी होंगे, पर साडा लोगों का ये लोग जिहड़े आए हैं ये अपनी जमीन वास्ते अपने हकों वास्ते आए हैं। जे कोई जथेबंदी का मैंबर बिकया असी ना इत्थे ही मार देंगे, पंजाब नहीं बन देंगे, साडा एडा प्रेशर आ। जे वो जाके सरकार नाल भी हाँ अमेंडमेंट कर लो, अमेंडमेंट नहीं सानू मंजूर, असी तो तिने काले कानून रद्द कराने। ये मैं थोड़ी छोटी जी गल दसदा, ये कहने थोड़ी मंडी भी चलूगी, तुसीं बाहर व्यापारी नूं बेचो। मेरी एक गल सुनो, जे असी बाहर मंडी च बेचते हाँ कहिंदे टैक्स वध लगेगा, व्यापारी नूं बेचोगे टैक्स घट लगेगा, पैसे ज़्यादा देगा। जब असी व्यापारी नूं बाहर बेचांगे सानू पैसे ज़्यादा देगा, असी लालच च दो तीन साल बाहर बेचांगे, जब दो तीन साल असी मंडी च बड़े ही नहीं, मंडी च पंजाब मंडी बोर्ड च 5 लाख लेबर काम करती आ, किन्ने आड़ती है, किन्ने मुनीम आ, किन्ने छोटे छोटे दुकानदार उत्थे चाह पकौड़ियाँ समोसे बेचते आ, सारे खत्म हो गए, मंडी बोर्ड तोड़ता, मंडी बोर्ड बेच के इन्हां ने खा जाना। दूजी गल सब तो वड्डी गल, व्यापारी नूं अज असी फसल बेची, व्यापारी ने पैसे दिते, व्यापारी तित्तर, पर किसान आ वो सा जिहड़ा किसान आ आड़ती नाल उहदा जिहड़ा रिलेशन आ वो डे नाइट वाला ATM आ साडा। साडी कुड़ी दा विआह, किसान नूं कोई याद नहीं आउंदा, बाऊ जी पैसे जीतते हैं, आड़ती नूं फोन करदा, रात नूं बीमारी हो गई, कोई रोग लग गया, एमरजेंसी पै गई, आड़ती काम आउंदा। असी आड़ती नूं साल च 2 वारी फसल गेर के सारा साल वरतदे हाँ। जिहड़े बंदे आ ये तो भज जाणगे। दूजी गल, यह सरकार कहिंदी है जी जे तुहानूं 3 दिन च पैसे ना मिले तुसीं SDM कोल जाओ, SDM नहीं जाता DC कोल जाओ। मान लो ये कानून च सुप्रीम कोर्ट भी कर दिंदे आ, ਕਿਹੜਾ ਕਟਾਨ ਕਿਸਾਨ ਕੋਰਟ 'ਚ ਪਹੁੰਚੂਗਾ, ਲੱਖਾਂ ਕੇਸ ਪੈਂਡਿੰਗ ਪਏ ਆ। ਸਾਡੇ ਤਾਂ ਪਿੰਡਾਂ 'ਚ ਇਹ ਹਾਲ ਆ, ਜੇ ਪਿੰਡ ਦੇ ਇੱਕ ਬੰਦੇ ਨੂੰ ਕੋਈ
ਪਿੰਡ ਦੀ ਚੌਂਕੀ ਵਾਲਾ ਕੇ ਦਾਬੇ ਮਾਰ ਜੇ ਉਹ ਬੰਦਾ ਚੌਂਕੀ 'ਚ ਨਹੀਂ ਜਾ ਸਕਦਾ। ਐਸ ਡੀ ਐਮ ਦਾ ਰੁਤਬਾ ਤਾਂ ਬਹੁਤ ਵੱਡਾ, ਡੀ ਸੀ ਤਾਂ ਬਹੁਤ ਉੱਪਰ ਚਲਿਆ ਗਿਆ। 100% 'ਚੋਂ 1% ਔਫਿਸਰ ਸਾਹਿਬ ਚੰਗੇ ਆ, 99% ਵਕਾਊ ਆ। ਉਹ ਸਾਡੇ ਸੜੇ ਹੋਏ ਕਿਸਾਨਾਂ ਨਾਲ ਗੱਲ ਕਰਨਗੇ ਜਾਂ ਜਿਹੜੇ ਉੱਪਰ ਵੱਡੇ ਵੱਡੇ ਘਰਾਣੇ ਆ ਉਹਨਾਂ ਦੇ ਅੰਡਰ ਕੰਮ ਕਰਨਗੇ? ਇਹ ਤਾਂ ਹੁਣ ਨਹੀਂ ਸਾਡੇ ਹੱਥ ਆਉਂਦੇ। ਅਸੀਂ ਜੇ ਸਾਨੂੰ ਤਾਂ ਇਹ ਜਿਹੜੇ ਪਟਵਾਰੀ ਸੈਕਟਰੀ ਲੁੱਟ ਕੇ ਖਾ ਜਾਂਦੇ ਹਾਂ। ਜੇ ਹੁਣ ਕਿਤੇ ਹੜ੍ਹ ਆ ਜੇ ਨਾ ਕਿਸੇ ਸਟੇਟ ਦੇ ਕਿਸੇ ਜ਼ਿਲ੍ਹੇ ਦੇ ਵਿੱਚ, ਜੇ ਆਪਣੀ ਮਰੀ ਹੋਈ ਜ਼ਮੀਨ ਦੇ ਪੈਸੇ ਲੈਣੇ ਹੋਣ ਫਸਲ ਦੇ, ਤਾਂ ਪਹਿਲਾਂ ਪਟਵਾਰੀ ਨਾਲ ਪੈਸਿਆਂ ਦੀ ਗੱਲਬਾਤ ਕਰਨੀ ਪੈਂਦੀ ਆ ਵੀ ਤੈਨੂੰ 90% ਦੇ ਦਾਂਗੇ ਪਟਵਾਰੀ ਸਾਹਿਬ, ਮੇਰੀ ਫਸਲ ਮਰ ਗਈ ਪਾ ਦੀ। ਐਸ ਡੀ ਐਮ ਕੋਲ ਪਹੁੰਚਣ ਤਾਂ ਬਹੁਤ ਵੱਡੀ ਗੱਲ ਆ। ਫਿਰ ਇਹ ਕਹਿੰਦੇ ਪਰਾਲੀ ਨੂੰ ਅੱਗ ਨਹੀਂ ਲਾਉਣੀ, 1 ਕਰੋੜ ਰੁਪਈਆ ਜੁਰਮਾਨਾ। 1 ਕਰੋੜ ਰੁਪਈਆ ਜੁਰਮਾਨਾ ਕੋਈ ਕਿਸਾਨ ਦੇ ਦੂਗਾ? ਅਸੀਂ ਪਰਾਲੀ ਨੂੰ ਬਿਲਕੁਲ ਅੱਗ ਨਹੀਂ ਲਾਉਂਦੇ, ਸਾਡੀ ਪਰਾਲੀ ਫਰੀ ਲੈ ਜਾਓ, ਸਾਡੀ ਪਰਾਲੀ ਫਰੀ ਲੈ ਜਾਓ, ਤੁਸੀਂ ਚੱਕ ਲੈ ਜਾਓ। ਉਹਦਾ ਕੋਈ ਹੱਲ ਨਹੀਂ, ਕਿਸਾਨਾਂ ਕੋਲ ਪਰਾਲੀ ਫੂਕੇ ਬਿਨਾਂ ਕੋਈ ਹੱਲ ਹੀ ਨਹੀਂ। ਸਰਕਾਰ ਹੱਲ ਕਰਦੇ, ਇਹ ਕਹਿੰਦੇ ਆ ਜੀ ਫਲਾਣਾ ਕਲਟੀਵੇਟਰ ਆ ਗਿਆ, ਰੂਟਾਵੇਟਰ ਆ ਗਿਆ। ਰੂਟਾਵੇਟਰ 'ਚ ਤੇਲ ਸਰਕਾਰ ਦਾ ਵਾਹ ਪਊਗਾ, ਰੂਟਾਵੇਟਰ ਨੂੰ ਟਰੈਕਟਰ ਸਰਕਾਰ ਦੇ ਵਾਹ ਖਿੱਚਣਗੇ। ਇਹ ਲੋਕ ਤਾਂ ਮਰੇ ਪਏ ਆ, ਇਹ ਹੁਣ ਇੱਥੇ ਅਸੀਂ ਥੋੜ੍ਹੀ ਆ ਕੇ ਕਿਸੇ ਦਾ ਦਿਲ ਨਹੀਂ ਕਰਦਾ ਇੰਨੀ ਠੰਡ 'ਚ ਮਰਨ ਨੂੰ। ਹਰ ਇੱਕ ਦੇ ਘਰ ਮਾਂ ਪਿਓ ਭੈਣ ਭਾਈਆਂ, ਸਾਡੀਆਂ ਵੀ ਮਾਇਆਂ ਘਰ ਦੁਖੀਆਂ ਵੀ ਉੱਥੇ ਗੱਲਬਾਤ ਨਾ ਹੋ ਜੇ, ਪਰ ਕੱਲ੍ਹ ਨੂੰ ਮਰਾਂਗੇ ਅੱਜ ਮਰ ਜਾਈਏ, ਠੀਕ ਆ ਨਾ? ਸਭ ਤੋਂ ਵੱਡੀ ਗੱਲ ਅਸੀਂ ਆ ਪਿੰਡ ਦੇਸੀ ਜੱਟ ਕਿਸਾਨ, ਜੱਟ ਨਹੀਂ ਸਭ ਕਿਸਾਨ ਪੂਰੇ ਇੰਡੀਆ ਦੇ ਆ ਗਏ। ਅਸੀਂ ਤਾਂ ਹੁਣ ਸਿਆਲ 'ਚ ਖੇਤਾਂ 'ਚ ਹੁੰਦੇ ਹਾਂ, ਗਰਮੀਆਂ 'ਚ ਖੇਤਾਂ 'ਚ ਹੁੰਦੇ ਹਾਂ, ਸਾਡੀ ਤਾਂ ਕੋਈ ਵਰਦੀ ਨਹੀਂ ਲੱਗੇ, ਸਰਦੀ ਨਾ ਗਰਮੀ ਨਾ ਸਾਡੀ ਕੋਈ ਵਰਦੀ, ਸਾਡੀ ਕੋਈ ਵਰਦੀ ਨਹੀਂ। ਅਸੀਂ ਤਾਂ ਪਿੰਡ ਵੀ ਪੈ ਜਾਂਦੇ ਹਾਂ, ਇੱਥੇ ਸੜਕਾਂ 'ਤੇ ਪੈ ਜਾਂਗੇ, ਸਾਡੇ ਤਾਂ ਗੁਰੂ ਨੇ ਬਖਸ਼ਿਸ਼ ਕਰੀ ਵੀ ਜਿੱਥੇ ਮਿਲ ਗਿਆ ਉੱਥੇ ਮਿਲ ਜਾਓ। ਇਹ ਦੂਜੀ ਗੱਲ, ਕੱਲ੍ਹ ਨੈਸ਼ਨਲ ਮੀਡੀਆ 'ਤੇ ਗੱਲ ਚੱਲਦੀ ਸੀ, ਕਹਿੰਦੇ ਮੁੰਡੇ ਭੰਗੜੇ ਪਾਉਂਦੇ ਆ ਇਹ ਖੁਸ਼ ਹੁੰਦੇ ਆ, ਵੀ ਊਂ ਤਾਂ ਇਹ ਕਹਿੰਦੇ ਇਹ ਕਾਲੇ ਕਾਨੂੰਨ, ਅਸੀਂ ਇਹਨਾਂ ਦੇ ਵਿਰੋਧ 'ਚ ਆਏ ਹਾਂ। ਇਹਨਾਂ ਨੂੰ ਐਂ ਨਹੀਂ ਪਤਾ, ਸਾਡੇ ਤਾਂ ਗੁਰੂ ਨੇ ਇਹ ਕਿਹਾ ਵੀ ਤੁਹਾਡੇ ਜਿੱਡਾ ਮਰਜ਼ੀ ਭਾਰੀ ਹੋ ਜਾਏ ਨਾ, ਤੁਸੀਂ ਚੜ੍ਹਦੀ ਕਲਾ 'ਚ ਰਹਿਣਾ, ਅਸੀਂ ਤਾਂ ਖੁਸ਼ ਰਹਿੰਦੇ ਹਾਂ। ਅਸੀਂ ਤਾਂ ਹੁਣ ਜਿੰਨੇ ਦਿਨ ਇੱਥੇ ਹੈਗੇ ਹਾਂ ਕਾਨੂੰਨ ਵਾਪਸ ਕਰਾ ਕੇ ਜਾਵਾਂਗੇ, ਅਤੇ ਜਿੱਦਣ ਚਲੇ ਗਏ ਇਹ ਲੋਕ ਤਰਸਣਗੇ ਵੀ ਕਿੱਦਾਂ ਧਰਨਾ ਹੋਰ ਲੱਗ ਜੇ, ਅਸੀਂ ਤਾਂ ਲੋਕਾਂ ਨੂੰ ਰਜਾ ਕੇ ਜਾਵਾਂਗੇ। ਅਸੀਂ ਭੁੱਖੇ ਨਾ, ਅਸੀਂ ਭੁੱਖੇ ਮਰਦੇ, ਸਰਕਾਰ ਸਾਨੂੰ ਮਾਰੂਗੀ। ਇਕੱਲਾ ਕਿਸਾਨ ਨਹੀਂ ਮਰਦਾ, ਕਿਸਾਨ ਜ਼ਿਮੀਂਦਾਰ ਛੋਟਾ ਮਜ਼ਦੂਰ ਛੋਟੇ ਵਪਾਰੀ ਸਭ ਮਰਨਗੇ। ਜਿਹੜਾ ਆਟਾ ਅੱਜ 20 ਰੁਪਏ ਕਿਲੋ ਨੂੰ ਫੜ ਲੈਣਾ ਵੀ ਲਾਲਾ ਜੀ ਦਿਓ ਆਟਾ, ਉਹ ਜਦੋਂ ਅੰਬਾਨੀਆਂ ਦੇ ਅਡਾਨੀਆਂ ਦੇ ਮੌਲਾਂ 'ਚ 120 ਰੁਪਏ ਨੂੰ, 220 ਨੂੰ ਮਿਲੇਗਾ, ਫਿਰ ਦੇਖੋਗੇ। ਇਹ ਇਕੱਲੇ ਕਿਸਾਨਾਂ ਦੀ ਲੜਾਈ ਨਹੀਂ, ਇਹ ਸਾਰੀ ਦੁਨੀਆ ਦੀ ਹੋਣ ਦੀ ਲੜਾਈ ਆ। ਪੰਜਾਬ ਜਾਂ ਇੰਡੀਆ ਬਿਨਾਂ ਕਿਸਾਨੀ ਤੋਂ ਆਪਾਂ ਇੰਡੀਆ ਦੀ ਗੱਲਬਾਤ ਕਰੇ ਨਹੀਂ ਸਕਦੇ, ਠੀਕ ਹੈ ਨਾ? ਇਹ ਸਮਝਣ ਦੀ ਲੋੜ ਆ। ਤੁਹਾਡੀ ਗੱਲ ਸੁਣ ਕੇ ਤਾਂ ਇਹ ਲੱਗਦਾ ਹੈਗਾ ਕਿ ਜਿਸ ਤਰ੍ਹਾਂ ਸਰਕਾਰ ਨੇ ਇੱਕ ਅੰਡਰ ਐਸਟੀਮੇਟ ਕਰ ਲਿਆ ਸੀ ਕਿਸਾਨ ਨੂੰ, ਹੁਣ ਇਹ ਮਾਮਲਾ ਕੁਝ ਉਲਟਾ ਜਿਹਾ ਪੈਂਦਾ ਰਿਹਾ। ਅਸੀਂ ਤਾਂ ਧੰਨਵਾਦ ਕਰਦੇ ਹਾਂ, ਸਰਕਾਰ ਸਮਝਦੀ ਸੀ ਕਿ ਇਹ ਕਿਸਾਨ ਉਹੀ ਹੋਇਆ ਜਿਹਨੂੰ ਪਤਾ ਨਹੀਂ ਹੋਏਗਾ ਪੂਰਾ ਕੁਝ, ਲੇਕਿਨ ਤੁਹਾਡੀ ਗੱਲ ਤੋਂ ਲੱਗਿਆ ਕਿ ਪੂਰਾ ਤੁਹਾਨੂੰ ਨੌਲੇਜ ਹੈਗੀ ਹੈ, ਪੂਰਾ ਕਾਨੂੰਨ ਦੇ ਬਾਰੇ ਪਤਾ ਹੈਗਾ ਤੁਹਾਨੂੰ, ਪੂਰਾ ਗ੍ਰਾਸਰੂਟ ਦੀ ਨੌਲੇਜ ਹੈਗੀ ਹੈ, ਅਤੇ ਕਿਧਰੇ ਉਹ ਅੰਡਰ ਐਸਟੀਮੇਟ ਕਰ ਗਈ ਸੀ ਸਰਕਾਰ। ਗੱਲ ਇਹ ਜੀ ਨੌਲੇਜ ਸਾਰਿਆਂ ਨੂੰ ਆ, ਆਪਣੇ ਆਪਾਂ ਬੰਦਿਆਂ ਜ਼ਮੀਨ ਨਾਲ ਜੁੜੇ ਹੋਏ, ਹਰ ਕੋਈ ਬੰਦਾ ਕੈਮਰੇ ਮੂਹਰੇ ਨਹੀਂ ਬੋਲਦਾ, ਇੱਕ ਵਾਰੀ ਬੋਲ ਗਿਆ ਉਹ ਖੁੱਲ੍ਹ ਜਾਂਦੀ ਆਦਤ ਆਪਣੀ, ਖੁੱਲ੍ਹ ਗਈ। ਨੌਲੇਜ ਸਭ ਨੂੰ ਆ। ਇੱਕ ਸੁਣੋ ਗੱਲ, ਮੋਦੀ ਸਰਕਾਰ ਨੂੰ ਅਤੇ ਨੈਸ਼ਨਲ ਮੀਡੀਆ ਨੂੰ ਤਾਂ ਪਤਾ ਵੀ ਇਹ ਕਾਨੂੰਨ ਕਿਸਾਨ ਦੇ ਹੱਕ 'ਚ ਆ, ਜਿਹੜੇ ਕਿਸਾਨਾਂ ਦੀਆਂ ਪੀੜ੍ਹੀਆਂ ਲੰਘੀਆਂ ਸਦੀਆਂ ਲੰਘੀਆਂ ਕਿਸਾਨੀ ਕਰਦੇ ਉਹਨੂੰ ਪਤਾ ਹੀ ਨਹੀਂ। ਸੁਪਰੀਮ ਕੋਰਟ ਦੇ ਵਕੀਲ ਸਾਡੇ ਹੱਕ 'ਚ ਆ ਗਏ, ਉਹਨਾਂ ਨੂੰ ਪਤਾ ਹੀ ਨਹੀਂ। ਜਸਟਿਨ ਟਰੂਡੋ ਨੇ ਸਾਡੇ ਹੱਕ 'ਚ ਬਿਆਨ ਦਿੱਤਾ, ਉਹਨੂੰ ਪਤਾ ਹੀ ਨਹੀਂ। ਵਰਲਡ ਲੈਵਲ 'ਤੇ ਗੱਲ ਪਹੁੰਚ ਗਈ, ਵਰਲਡ ਲੈਵਲ 'ਤੇ ਪ੍ਰੈਸ਼ਰ ਪੈ ਗਿਆ ਲੋਕਾਂ 'ਤੇ। ਇਹ ਲੋਕ ਅਸਲ 'ਚ ਜੋ ਮੇਰੀ ਸੋਚ ਆ, ਵੋਟਾਂ ਦੇ ਟਾਈਮ ਅੰਡਾਨੀਆਂ ਤੋਂ ਅੰਬਾਨੀਆਂ ਤੋਂ ਹੋਰਾਂ ਤੋਂ ਪੈਸਾ ਲੈ ਕੇ ਸਰਕਾਰ 'ਤੇ ਲਾਤਾ, ਇਹ ਹੁਣ ਉਹ ਸੈਟਿੰਗ 'ਚ ਲੱਗੇ ਹੋਏ ਆ। ਅੰਬਾਨੀਆਂ ਨੇ ਉਹਨੇ ਪ੍ਰੈਸ਼ਰ ਲਾਇਆ ਹੋਇਆ ਵੀ ਸਾਲਿਓ ਇਹ ਕਾਨੂੰਨ ਲਾਗੂ ਕਰੋ, ਜੇ ਕਾਨੂੰਨ ਲਾਗੂ ਨਹੀਂ ਕਰਦੇ ਉਹ ਮਾਰਦੇ ਆ, ਜੇ ਲਾਗੂ ਕਰਦੇ ਅਸੀਂ ਮਾਰਦੇ ਹਾਂ। ਗੱਲ ਐਂ, ਅੱਛਾ ਹੋਰ ਆ, ਅਸੀਂ ਸ਼ਾਂਤਮਈ ਆਏ ਹਾਂ। ਇਹ ਲੋਕਾਂ ਨੇ ਜਦੋਂ ਅਸੀਂ ਪੰਜਾਬ ਦੇ ਇਕੱਠੇ ਹੋ ਕੇ ਆ ਗਏ ਨਾ, ਇਹਨਾਂ ਨੇ ਇੱਕ ਪ੍ਰੋਪੋਗੰਡਾ ਸ਼ੁਰੂ ਕਰਤਾ, ਇਹ ਖਾਲਿਸਤਾਨੀ ਆ ਗਏ। ਉਹ ਬਾਬੇ ਨਾਨਕ ਦੀ ਕਿਰਪਾ ਹੋ ਗਈ, ਸਾਡੇ ਨਾਲ ਹਰਿਆਣਾ ਜੁੜ ਗਿਆ, ਪੂਰਾ ਇੰਡੀਆ ਜੁੜ ਗਿਆ, ਇਹ ਅੰਦੋਲਨ ਇੰਡੀਆ ਦਾ ਬਣ ਗਿਆ। ਨਹੀਂ, ਇਹਨਾਂ ਨੇ ਧੱਬਾ ਲਾਤਾ ਸੀ, ਇਹ ਖਾਲਿਸਤਾਨੀ ਆ ਗਏ। ਜੇ ਸਾਡੇ 'ਚ ਇਕੱਲੇ ਮੁਸਲਮਾਨ ਆ ਜਾਂਦੇ, ਇਹਨਾਂ ਨੇ ਕਹਿੰਦੇ ਜੰਮੂ ਕਸ਼ਮੀਰ ਦੇ ਉਗਰਵਾਦੀ ਆ ਗਏ ਜੀ, ਟੈਰਿਸਟ ਆ ਗਏ, ਪਰ ਇਹ ਅੰਦੋਲਨ ਸਾਰੇ ਇੰਡੀਆ ਦੇ ਕਿਸਾਨਾਂ ਦਾ ਸ਼ਾਂਤਮਈ ਅੰਦੋਲਨ ਆ, ਆਪਣੀਆਂ ਮੰਗਾਂ ਵਾਸਤੇ ਆਏ ਆ। ਇਹ ਸਾਡੀ ਹੋਣ ਦੀ ਲੜਾਈ ਆ, ਜੇ ਕਿਸਾਨੀ ਖਤਮ ਹੋ ਗਈ ਦੇਸ਼ ਖਤਮ ਹੋ ਜੂਗਾ। ਐਂ ਜਾਂਦੇ ਨਹੀਂ, ਇਹਨਾਂ ਨੇ ਗੋਲੀਆਂ ਮਾਰਨੀਆਂ ਮਾਰ ਦੇਣ, ਜੱਥੇ ਬਣਾ ਲਾਂਗੇ, 20 ਵੱਢ ਜਾ ਕਰਾਂਗੇ, ਗੋਲੀ ਮਾਰ ਦਿਆ ਕਰਨਗੇ, 20 ਆ ਜਾ ਕਰਨਗੇ, ਇਹ ਮਾਰਦੇ ਮਾਰਦੇ ਮੁੱਕ ਜਾਣਗੇ, ਇਹ ਨਹੀਂ ਮੁੱਕਦੇ।
ਸਾਡੇ ਤਾਂ 5 ਸਾਲ ਦੇ ਬੱਚੇ ਤੋਂ ਲੈ ਕੇ 100 ਸਾਲ ਦੇ ਬਜ਼ੁਰਗ ਆ ਗਏ। ਰੋਣਾ ਆਉਂਦਾ ਬਈ ਜੀ ਜਦੋਂ 95 ਸਾਲ ਦਾ ਬਾਪੂ ਕੋਟਾ ਹੋ ਕੇ ਉੱਥੇ ਫਿਰਦਾ, ਕਿਸੇ ਦਾ ਦਿਲ ਨਹੀਂ ਕਰਦਾ ਇੱਥੇ ਆਉਣ ਨੂੰ। ਸਾਰਿਆਂ ਦੇ ਪਰਿਵਾਰਾਂ ਬੱਚੇ ਆ ਇੱਥੇ ਕਿਉਂ ਬਹਿ ਗਏ, ਸਭ ਕੁਛ ਭੁੱਲ ਕੇ ਬਹਿ ਗਏ। ਸਾਡੇ ਤਾਂ ਹੁਣ ਇਹ ਸਭਾ ਦਾ ਦਿਹਾੜਾ ਰਿਹਾ, ਸਾਡੇ ਸਭਾ ਦੇ ਦਿਹਾੜੇ ਸਾਡੇ ਇਹ ਮਹੀਨੇ 'ਚ ਗੁਰੂ ਸਾਹਿਬ ਦੇ ਸਾਹਿਬਜ਼ਾਦੇ ਸ਼ਹੀਦ ਕਰਦੇ ਸੀ, ਸਾਡੇ ਸਿੱਖ ਇਹ ਮਹੀਨੇ 'ਚ ਬੈੱਡਾਂ 'ਤੇ ਵੀ ਨਹੀਂ ਪੈਂਦੇ। ਇਸ ਲਈ ਸਾਨੂੰ ਇਹਦੀ ਕੋਈ ਪਰਵਾਹ ਨਹੀਂ। ਅਸੀਂ ਜਾਣਾ ਹੋਵੇ ਅੱਜ ਦਿੱਲੀ ਪਹੁੰਚ ਸਕਦੇ ਹਾਂ, ਇਹ ਵੀ ਭੁਲੇਖਾ ਸਰਕਾਰ ਦਾ ਦੂਰ ਕਰ ਸਕਦੇ ਹਾਂ, ਪਰ ਅਸੀਂ ਕਿਉਂਕਿ ਇਹ ਦਿੱਲੀ ਦੇ ਲੋਕ ਤਾਂ ਸਾਡੇ ਹਾਂ, ਜੇ ਲੀਡਰ ਨਿਕੰਮੇ ਆ ਲੋਕ ਸਾਡੇ ਹਾਂ, ਅਸੀਂ ਇਹਨਾਂ ਨੂੰ ਖਰਾਬ ਨਹੀਂ ਕਰਨਾ। ਪਰਸੋਂ 2 ਤਰੀਕ ਨੂੰ ਕੁੜੀਆਂ ਫੜੀਆਂ ਸੀਗੀਆਂ ਇੱਥੇ, ਬਾਹਰੋਂ ਭੇਜੀਆਂ ਸੀ ਕਿਸੇ ਨੇ ਇੱਥੇ ਮਾਹੌਲ ਖਰਾਬ ਕਰਨ ਵਾਸਤੇ। ਅਸੀਂ ਉਹ ਕੁੜੀਆਂ ਨੂੰ ਵੀ ਧੀਆਂ ਭੈਣਾਂ ਸਮਝ ਕੇ ਬਜ਼ੁਰਗਾਂ ਨੇ ਸਾਡਿਆਂ ਨੇ ਭੇਜੇ ਆ। ਸਾਡੇ ਵਾਸਤੇ ਤਾਂ ਅਸੀਂ ਤਾਂ ਉਹ ਲੋਕ ਹਾਂ, ਦੁਨੀਆ ਰਜਾਉਂਦੇ ਹਾਂ, ਦੁਨੀਆਂ ਦਾ ਭਲਾਈ ਮੰਨਦੇ ਹਾਂ, ਸਰਬੱਤ ਦਾ ਭਲਾ ਮੰਗਣਾ ਹੈ ਲੋਕ ਹਾਂ, ਇਹਨੇ ਗਲਤ ਪੰਗਾ ਲੈ ਲਿਆ। ਅਸਲ 'ਚ ਵਿਪਕਸ਼ ਦੂਜੀ ਵਿਰੋਧੀ ਧੜਾ ਕਮਜ਼ੋਰ ਸੀ, ਰਾਹੁਲ ਗਾਂਧੀ ਹੁਣੀ ਐਰਾ ਵਗੈਰਾ ਇਹਦੇ ਬਰਾਬਰ ਦੇ ਹੈ ਨਹੀਂ ਸੀ, ਪਰਮਾਤਮਾ ਨੇ ਇਹ ਧੜਾ ਕਰਤਾ ਇਹਦੇ ਬਰਾਬਰ ਦਾ। ਇਹਦੀ ਇੱਥੋਂ ਡਾਊਨ ਹੋਣਾ ਸ਼ੁਰੂ ਹੋ ਗਿਆ, ਇਹ ਹੁਣ ਖਤਮ ਹੋ ਜੂਗਾ, ਹੁਣ ਅੜੀ ਮੁੱਛਦੀ ਆ। ਇਹ ਕਹਿੰਦਾ ਮੈਂ ਕਾਨੂੰਨ ਜੇ ਵਾਪਸ ਕਰਤੇ ਵੀ ਪੂਰੇ ਵਰਲਡ 'ਚ ਪੂਰੇ ਇੰਡੀਆ 'ਚ ਜਾਣਾ ਵੀ ਸਾਲੇ ਇਹ ਆ ਕੇ ਜੀਰੋ ਕਰ ਗਏ ਇਹਨੂੰ, ਸਾਡੀ ਹੋਂਦ ਦੀ ਹੈ ਜੇ ਅਸੀਂ ਮੁੜਦੇ ਹਾਂ। ਅਸੀਂ ਤਾਂ ਜੇ ਇੱਥੋਂ ਮੁੜਦੇ ਹਾਂ ਅਸੀਂ ਖਤਮ ਹਾਂ। ਤਾਂ ਹੀ ਜਥੇਬੰਦੀਆਂ ਨੂੰ ਪਤਾ ਪਿੱਛੇ ਚਾਬੀ ਟਾਈਟ ਆ, ਜਥੇਬੰਦੀਆਂ ਦਾ ਕੋਈ ਮੈਂਬਰ ਨਹੀਂ ਵਿਕ ਸਕਦਾ, ਜੇ ਕਿਸੇ ਗੁੰਜਾਇਸ਼ ਵੀ ਆ ਉਹ ਵੀ ਕੱਢ ਦਾਂਗੇ, ਪੰਜਾਬ ਨਹੀਂ ਵੜਨ ਦਿੰਦੇ ਜੇ ਕੋਈ ਵਿਕ ਗਿਆ। ਹੁਣ ਵਿਕਣ ਵਾਲੀ ਗੱਲ ਰਹੀ ਨਹੀਂ, ਸਭ ਇੱਕ ਆ ਹੋ ਗਿਆ। ਬਸ ਹੁਣ ਤਾਂ ਇਹ ਬੇਨਤੀ ਆ ਵੀ ਜਿੰਨੇ ਧਰਮ ਸਾਰੀਆਂ ਜਾਤਾਂ ਰਲ ਮਿਲ ਕੇ ਰੱਬ ਨੂੰ ਯਾਦ ਕਰਦੇ ਕਰਦੇ ਇਹ ਮੋਰਚਾ ਫਤਿਹ ਕਰਨਾ, ਮੋਰਚਾ ਫਤਿਹ ਕਰਕੇ ਹੀ ਜਾਵਾਂਗੇ। ਬਹੁਤ ਬਹੁਤ ਸ਼ੁਕਰੀਆ ਜੀ। ਤੋ ਸਾਫ ਹੈ ਕਿ ਕਿਸਾਨ ਅੰਦੋਲਨ ਕੀ ਹੈ ਲੜਾਈ, ਅਬ ਆਰ ਪਾਰ ਕੀ ਲੜਾਈ ਹੈ, ਔਰ ਇਹ ਕਿਸਾਨ ਕੀ ਲੜਾਈ ਨਹੀਂ ਹੈ, ਹਰ ਇੱਕ ਉਸ ਵਿਅਕਤੀ ਕੀ ਲੜਾਈ ਹੈ ਜੋ ਇਸ ਅੰਨਦਾਤਾ ਕਾ ਅੰਨ ਖਾਤਾ ਹੈ। ਤੋ ਆਜ ਵਕਤ ਹੈ ਇਸ ਕਿਸਾਨ ਅੰਦੋਲਨ ਕੇ ਸਾਥ ਮੇਂ ਇਨਕੇ ਹੱਕ ਕੀ ਲੜਾਈ ਕੇ ਲੀਏ ਇਨਕੇ ਸਾਥ ਖੜੇ ਹੋਣੇ ਕਾ। ਆਜ ਕੇ ਲੀਏ ਇਤਨਾ ਹੀ, ਸ਼ੀਘਰ ਮਿਲਤੇ ਹੈ ਇੱਕ ਨਏ ਐਪੀਸੋਡ ਕੇ ਲੀਏ, ਤਬ ਤੱਕ ਹਮਾਰੇ ਸਾਥ ਰਹੀਏ। ਜੈ ਹਿੰਦ, ਜੈ ਭਾਰਤ।